ਹੋ ਸੁੰਦਰ ਮੁੰਦਰੀਏ ਹੋਏ ਉਹ ਤੇਰਾ ਕੌਣ ਵਿਚਾਰਾ ਹੋਏ ਉਹ ਦੁੱਲਾ ਪੱਟੀ ਵਾਲਾ ਹੋ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਇੱਕ ਵਾਰੀ ਫੇਰ ਤੁਹਾਡਾ ਵੈਲਕਮ ਹੈ ਜੀ ਸਾਡੇ ਚੈਨਲ 'ਤੇ। ਅਤੇ ਅੱਜ ਅਸੀਂ ਫਿਰ ਪਹੁੰਚੇ ਜੀ ਸਰਹੰਦ, ਅਤੇ ਸਭ ਤੋਂ ਪਹਿਲਾਂ ਤੁਹਾਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਅਤੇ ਅੱਜ ਅਸੀਂ ਤੁਹਾਨੂੰ ਇੱਕ ਇਹੀ ਦੁਕਾਨ 'ਤੇ ਲੈ ਕੇ ਜਾਵਾਂਗੇ ਜੀ, ਜਿਹੜੀ ਕਿ 48 ਸਾਲ ਪੁਰਾਣੀ ਦੁਕਾਨ ਹੈ ਜੀ ਸਰਹੰਦ ਦੇ ਵਿੱਚ, ਜਿਹਨੂੰ ਮਰਜ਼ੀ ਪੁੱਛ ਲਿਓ ਭੱਠੀਆਂ ਵਾਲੀ ਦੁਕਾਨ ਦੇ ਨਾਂ ਤੋਂ ਮਸ਼ਹੂਰ ਹੈ ਜੀ ਉਹ ਦੁਕਾਨ। ਅਤੇ ਹਾਂ, ਤੁਸੀਂ 12 ਮਹੀਨੇ 30 ਦਿਨ ਤੁਸੀਂ ਰੋੜੀਆਂ, ਮੂੰਗਫਲੀਆਂ, ਗੱਚਕ ਅਤੇ ਮੈਂ ਕਹਿੰਦਾ ਜਿਹੜੀਆਂ ਆਹ ਦਿਨਾਂ ਦੇ ਵਿੱਚ ਚੀਜ਼ਾਂ ਚਾਹੀਦੀਆਂ ਹੁੰਦੀਆਂ ਉੱਥੇ ਬਿਲਕੁਲ ਤੁਹਾਨੂੰ ਫਰੈਸ਼ ਅਤੇ ਵਧੀਆ ਜੈਨੂਅਨ ਰੇਟਾਂ 'ਤੇ ਮਿਲਦੀਆਂ। ਅਤੇ ਆ ਜਾਓ, ਇੱਕ ਵਾਰ ਗੱਲ ਕਰਦੇ ਹਾਂ ਅਤੇ ਬਾਕੀ ਦਿਖਾਉਂਦੇ ਹਾਂ ਤੁਹਾਨੂੰ ਕਿੰਨੇ ਅਤੇ ਕਿਵੇਂ ਉਹਨਾਂ ਨੇ ਇਸਟੈਬਲਿਸ਼ ਕੀਤਾ ਹੋਇਆ ਆਪਣੇ ਆਪ ਨੂੰ ਅਤੇ ਕਿੰਨੇ ਸਾਲ ਪੁਰਾਣੀ ਦੁਕਾਨ ਹੈ। ਆ ਜਾਓ ਫਿਰ ਕਰਦੇ ਹਾਂ ਗੱਲਬਾਤ। ਤੁਸੀਂ ਭੱਠੀਆਂ ਦੇ ਕਿੰਨੀ ਕੁ ਦੇਰ ਤੋਂ ਆ ਰਹੇ ਹੋ ਜੀ? ਮਤਲਬ ਬਹੁਤ ਪੁਰਾਣੀ ਦੁਕਾਨ ਮੇਰੇ ਹੋ ਗਏ ਤਾਂ ਘੱਟੋ ਘੱਟ 20 ਸਾਲ। 20 ਸਾਲ ਹੋ ਗਏ ਜੀ। ਅਤੇ ਤੁਸੀਂ ਇੱਥੇ ਹੀ ਸਮਾਨ ਖਰੀਦ? ਹਾਂ। ਕੀ ਸਪੈਸ਼ਲ ਕੀ ਹੈ ਵੀਰੇ ਇੱਥੇ, ਵੀ ਕਿਵੇਂ ਲੱਗਦਾ ਵੀ ਕੀ ਤੁਹਾਨੂੰ ਕੁਆਲਿਟੀ ਮਿਲਦੀ ਇੱਥੇ ਆ ਕੇ? ਹਾਂ, ਮੂੰਗਫਲੀ ਵਗੈਰਾ ਵੀਰੇ, ਗੱਚਕ ਵਗੈਰਾ, ਵਧੀਆ। 12 ਮਹੀਨੇ 30 ਦਿਨ ਨਾਲੇ ਅਵੇਲੇਬਲ? ਹਾਂ। ਅਤੇ ਨਾਲੇ 12 ਮਹੀਨੇ 30 ਦਿਨ ਅਵੇਲੇਬਲ ਹੁੰਦੇ? ਹਾਂਜੀ ਹਾਂਜੀ ਹਾਂਜੀ। ਲੋਕਲ ਨਹੀਂ ਇੱਥੇ? ਹਾਂਜੀ ਹਾਂਜੀ। ਹੋਰ ਲੋਹੜੀ ਦੀਆਂ ਵਧਾਈਆਂ ਵੀਰੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਸਰ, ਜਿਵੇਂ ਆ ਬਹੁਤ ਫੇਮਸ ਅਤੇ ਬਹੁਤ ਪੁਰਾਣੀ ਦੁਕਾਨ ਆ ਜੀ, ਤਾਂ ਤੁਹਾਡਾ ਕੀ ਕਹਿਣਾ ਜੀ ਇਸ ਬਾਰੇ, ਵੀ ਤੁਸੀਂ ਰੈਗੂਲਰ ਕਸਟਮਰ ਹੋ ਜੀ ਇੱਥੇ? ਹਾਂਜੀ, ਅਸੀਂ ਰੈਗੂਲਰ ਕਸਟਮਰ ਆ ਜੀ ਇੱਥੋਂ ਦੇ। ਅਤੇ ਵੈਸੇ ਵੀ ਉਹਨਾਂ ਦੀ ਮੂੰਗਫਲੀ ਬਾਜ਼ਾਰ ਨਾਲੋਂ ਵਧੀਆ ਹੁੰਦੀ ਹੈ, ਗਰਮ ਹੁੰਦੀ ਆ, ਉਹਦੀ ਗਰਮ ਕਰੀ ਭੱਠੀ ਕਰਕੇ, ਕੁਛ ਪੁਰਾਣਾ ਕਲਚਰ ਜਿੱਦਾਂ ਹੁੰਦਾ ਸੀ ਉੱਦਾਂ ਨਹੀਂ ਭੁੰਨੀ ਹੁੰਦੀ, ਅੱਜ ਕੱਲ੍ਹ ਵੈਸੇ ਮਸ਼ੀਨੀ ਆਉਂਦੀ ਆ, ਉਹਦਾ ਇੰਨਾ ਟੇਸਟ ਨਹੀਂ ਹੁੰਦਾ। ਕਿੰਨੇ ਕੁ ਪੁਰਾਣੀ ਦੁਕਾਨ ਆ ਜੀ ਤੁਹਾਡੀ ਸੋਝੀ ਦੇ ਹਿਸਾਬ ਨਾਲ? ਮੇਰੀ ਸੋਚੀ 20 ਸਾਲ ਤੋਂ ਤਾਂ ਮੈਂ ਦੇਖਦਾ ਜੀ, ਪੁਰਾਣਾ ਮੈਨੂੰ ਯਾਦ ਨਹੀਂ। 1972 ਦੀ ਇਹ ਦੁਕਾਨ ਹੈ ਜੀ। ਜੀ, ਅਤੇ ਉਹੀ ਟੇਸਟ ਹੁਣ ਤੱਕ ਬਰਕਰਾਰ ਹੈ ਜੀ? ਹਾਂਜੀ, ਬਿਲਕੁਲ ਜੀ, ਸਹੀ ਗੱਲ। ਅਤੇ ਲੋਹੜੀ ਦੀਆਂ ਮੁਬਾਰਕਾਂ। ਥੈਂਕ ਯੂ ਜਨਤਾ ਨੂੰ। ਅਤੇ ਸਾਨੂੰ ਇਸ ਦੁਕਾਨ ਬਾਰੇ ਕੁਝ ਦੱਸੋਗੇ ਜੀ, ਕਿੰਨੀ ਕੁ ਪੁਰਾਣੀ ਹੈ ਅਤੇ ਕਿੱਦਾਂ ਦਾ ਇਹਦਾ ਟੇਸਟ ਹੈ ਜੀ ਇੱਥੇ ਦਾ? ਟੇਸਟ ਠੀਕ ਹੈ ਜੀ, ਦਾਣੇ ਵਧੀਆ ਭੁੰਨਦੇ ਨੇ, ਮੂੰਗਫਲੀ ਇਹਨਾਂ ਦੀ ਚੰਗੀ, ਜਿੰਨਾ ਮਟੀਰੀਅਲ ਸਾਫ਼ ਸੁਥਰਾ ਹੁੰਦਾ ਠੀਕ ਹੈ। ਸਤਿ ਸ਼੍ਰੀ ਅਕਾਲ ਆਂਟੀ ਜੀ। ਆਂਟੀ ਜੀ, ਕਿੰਨੇ ਕੁ ਟਾਈਮ ਤੋਂ ਤੁਸੀਂ ਮਤਲਬ ਇੱਥੇ ਗੱਦੀ 'ਤੇ ਬੈਠੇ ਹੋ ਜੀ? ਮੈਂ ਸੁਣਿਆ ਜੀ ਇਹ 1962 ਦੀ ਦੁਕਾਨ ਹੈ ਜੀ, 72 ਦੀ ਦੁਕਾਨ ਹੈ ਜੀ, ਇਹ 1972 ਦੀ ਦੁਕਾਨ ਹੈ ਜੀ। ਅਤੇ ਸਾਨੂੰ ਕੁਝ ਦੱਸੋ, ਸਾਡੇ ਜਿਹੜੇ ਦਰਸ਼ਕ ਨੇ ਦੇਖਣ ਵਾਲੇ ਆ ਜੀ, ਕਿ ਉਹ ਤੁਹਾਡੀ ਦੁਕਾਨ 'ਤੇ ਵਿਜ਼ਿਟ ਕਰਨ, ਕਿੰਨੇ ਕੁ ਸਾਲ ਪੁਰਾਣੀ ਦੁਕਾਨ ਹੈ ਜੀ ਇਹ? ਸਾਡੀ ਇਹ, ਸਾਨੂੰ 1972 ਦੇ ਅਸੀਂ ਬੈਠੇ ਹਾਂ, ਸਾਡੇ ਬਜ਼ੁਰਗ ਬੈਠੇ ਸੀ, ਸਾਡੇ ਬਜ਼ੁਰਗ ਵਿਚਾਰੇ ਉਹ ਹੋ ਗਏ, ਉਦੋਂ ਬਾਅਦ ਸਾਨੂੰ ਆਪਦਾ ਸੰਭਾਲ ਗਏ ਨੇ ਇਹ ਗੱਦੀ, ਅਤੇ ਅਸੀਂ ਵੀ 95 'ਤੇ ਬੈਠੇ ਹਾਂ। 95 ਤੋਂ 85 'ਚ ਵਿਆਹ ਹੋਇਆ, 95 ਤੋਂ ਜਾਣੀ ਲਗਾਤਾਰ ਬੈਠੇ ਹਾਂ, ਪਹਿਲਾਂ ਵੀ ਬਹਿੰਦੇ ਸੀਗੇ। ਤੀਜੀ ਪੀੜ੍ਹੀ ਦੁਕਾਨ ਸਾਂਭ ਰਹੀ ਸਾਡੀ? ਹਾਂਜੀ, ਇਹ ਤੀਜੀ ਪੀੜ੍ਹੀ ਹੈ ਜਿਹੜੀ ਹੁਣ ਇੱਥੇ ਇਸ ਟਾਈਮ ਬੈਠ ਰਹੇ ਆ ਜੀ। ਸਾਡਾ ਵਿਰਸਾ ਇਹ, ਸਾਡਾ ਸ਼ੁਰੂ ਦਾ ਇਹ ਚੱਲਦਾ ਆ ਰਿਹਾ ਸਾਡਾ। ਹਾਂਜੀ, ਪਰ ਉਹ ਜਿਹਾ ਕੰਮਾਂ 'ਚ ਦਮ ਨਹੀਂ ਰਿਹਾ ਹੈਗਾ ਹੁਣ, ਬਸ ਕਰਦੇ ਜ਼ਰੂਰ ਹੈ ਇੱਕ, ਪਰ ਛੱਡਦੇ ਹੈ ਨਹੀਂ, ਬੱਚੇ ਕਹਿੰਦੇ ਅਸੀਂ ਛੱਡਣਾ ਨਹੀਂ ਹੈ। ਮਾਰਕੀਟ 'ਚ ਕੰਪੀਟੀਸ਼ਨ ਵੱਧ ਗਿਆ ਜੀ? ਬਹੁਤ ਜ਼ਿਆਦਾ ਵੱਧ ਗਿਆ ਜੀ। ਮਤਲਬ ਜਿਵੇਂ ਸਾਡੀ ਚੀਜ਼ ਹੈ, ਇਸ ਤਰ੍ਹਾਂ ਦੀ ਕੰਪਨੀ, ਉਹਨਾਂ ਕੋਲ ਕੁਛ ਨਹੀਂ ਹੈ ਕੁਆਲਿਟੀ, ਪਰ ਕੁਆਲਿਟੀ ਹੈ, ਪਰ ਸਾਨੂੰ ਬਹੁਤ ਉਹ ਕਰਦੇ ਨੇ। ਅਤੇ ਸਾਡੇ ਦਰਸ਼ਕਾਂ ਨੂੰ ਲੋਹੜੀ ਦੀਆਂ ਵਧਾਈਆਂ ਦਊਂਗੇ ਜੀ? ਹਾਂਜੀ, ਬਹੁਤ ਬਹੁਤ ਵਧਾਈ ਹੋਵੇ ਲੋਹੜੀ ਦੀ, ਲੱਖ ਲੱਖ ਵਧਾਈ ਹੋਵੇ ਮਹਾਰਾਜ, ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਬਸ ਰਾਜੀ ਰਹਿਣ, ਖੁਸ਼। ਇੱਕ ਵਾਰ ਇੱਥੇ ਵਿਜ਼ਿਟ ਕਰੋ,
ਤੇ ਲੋਹੜੀ ਦੇ ਵਧੀਆ ਤਿਉਹਾਰ ਆ ਜੀ, ਲੋਹੜੀ ਦੇ ਮੌਕੇ ਤੇ ਇੱਥੇ ਮੂੰਗਫਲੀਆਂ, ਗੱਚਕਾਂ, ਰਿਉੜੀਆਂ, ਮੈਂ ਕਹਿੰਦਾ ਜੋ ਤੁਹਾਨੂੰ ਦਿਖਦਾ ਕੁਛ ਨਾ ਕੁਛ ਲੈ ਕੇ ਜਾਇਓ। ਥੈਂਕ ਯੂ। ਹਾਂਜੀ, ਤੁਸੀਂ ਦੇਖਿਆ ਇਹ ਸੀ 1972 ਦੀ ਅਸਟੈਬਲਿਸ਼ ਦੁਕਾਨ ਜਿਹੜੀ ਕਿ 48 ਸਾਲ ਪੁਰਾਣੀ ਸੀ। ਅਤੇ ਬਾਕੀ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਅਤੇ ਹਾਂ, ਸਾਡੇ ਇਸ ਵੀਡੀਓ ਦੇ ਸਪੋਂਸਰ ਨੇ ਸਕਾਈਲਾਈਨ ਟਰੈਵਲ ਏਜੰਸੀ, ਜਿੱਥੇ ਕਿ ਤੁਸੀਂ ਹੋਟਲ ਬੁਕਿੰਗ, ਹੋਲੀਡੇ ਪੈਕੇਜਸ ਅਤੇ ਬਹੁਤ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ ਟਰੈਵਲਿੰਗ ਦੇ ਰਿਗਾਰਡਿੰਗ। ਅਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ, ਸਕਰੀਨ 'ਤੇ ਤੁਹਾਨੂੰ ਨੰਬਰ ਸ਼ੋਅ ਹੋ ਰਿਹਾ ਜੀ, ਕਾਲ ਕਰਿਓ, ਕੋਈ ਵੀ ਸਲਾਹ ਲੈਣੀ ਹੋਈ ਘਰ ਜ਼ਰੂਰ ਕੰਟੈਕਟ ਕਰਿਓ। ਅਤੇ ਬਾਕੀ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ, ਮੈਂ ਕਹਿੰਦਾ ਖਾਓ ਪੀਓ ਰੱਜ ਕੇ, ਅਤੇ ਬਸ ਵਿਜ਼ਿਟ ਜ਼ਰੂਰ ਕਰਿਓ। 48 ਸਾਲ ਪੁਰਾਣੀ ਦੁਕਾਨ ਆ ਜੀ, ਮੈਨਾ ਰਖਾਉਂਦੀ ਹੈ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਅਤੇ ਬਾਕੀ ਲੋਹੜੀ ਦਾ ਕੋਈ ਸਮਾਨ ਲੈਣਾ ਹੋਇਆ ਤਾਂ ਇੱਥੇ ਜ਼ਰੂਰ ਆ ਕੇ ਜਾਇਓ ਜੀ। ਥੈਂਕ ਯੂ ਸੋ ਮੱਚ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰ ਲਿਓ। ਥੈਂਕ ਯੂ ਸੋ ਮੱਚ।